उन्होंने मैनू पहला तो नशे ते लाया, बाद च मतलब मैनू कहंदे भी तू गलत काम कर, ठीक है। मैं क्या भी मैं नहीं करना गा, तो उन्होंने मैनू अंदर ताड़ के रखे, मेरे ते वर्क कोई चीज़ कैमिकल पाया, ठीक है, मेरा सारी चीज़ उन्होंने मचाती आ, सारा मेरा चीज़ मची हुई आ, तो मैंने कुट मार की आ, मेरे निशान पे हुए आ, कुट दे देखो मारिया हुआ उन्होंने मैनू। अजे मैं क्या मैं थाने जाऊँगी, अगो मैनू वह जनानी कहती मेरी कुड़ी मेरे तो 50,000 ला के मैनू तो छड़ा लियाऊगी, पर तेरे तो अगे पिछे किसी ने आना नहीं। बहुत ज्यादा तकलीफ च हाँ, मैं मेरे तो बर्दाश्त नहीं होता गा, मेरे किसी पास चौकर ही नहीं छड़े उन्होंने। उन्होंने नशे च इन्नी आदि बनाई हुई हैगी, ठीक है, इहनू उन्हां तों इलावा कोई सुख सुविधा नहीं, असीं तां नहीं इहनू दिंदे ही नहीं, कल्ले बस उही दिंदे आ कि इन्ना नशा इहनू करन लाया वा उन्होंने। ते हुण वी मैनू दवाइयां असर करदियां नहीं पईआं, मैनू इन्नी क ज्यादा तोड़ वज्जी जांदी आ, मैनू आए आ मैं भज इत्थों, मैनू नशा मिल जाए, हुण वी मैनू आए होई जांदा वा मैं भज इत्थों, मैनू नशा मिल जाए। ओ जनानी ते इक छांगा, ठीक है, सानू धमकियां दिंदे आ भी जे राजवीर मेरे नाल ना गल करूगी, ठीक है, तो मैं सारे टब्बर नूं तुहानूं मार के जाऊंगा। वो जिहड़ा छांगा बंदा वह रात नूं मेरे नाल दो वारी आके उन्हें मेरे नाल जबरदस्ती करन दी कोशिश कीती, फिर उस तो बाद रात नूं लड़ाई हुई आ। सत अठ महीने हो गए आ, मैनूं कहिंदे करके वेख एक वारी, कुछ नहीं हुंदा कुछ नहीं हुंदा, तो उन्होंने मैनूं भी नशे ते लाता। बहुत दुखी है क्योंकि नशे च इन्ना कबड़ चुकी है, बहुत ज्यादा मैं बहुत ज्यादा लुकोईया गल, मेरी बदनामी होगी, ठीक है, पर नहीं लुकूंगा। जनानी बहुत टाइम दी धंधा करती, मैनू नहीं पता सीगा, पर मैं किराए ते रूम लिता सीगा, मैनू नहीं पता सीगा। वैसे तो उन्हां कोले हुंदा 5-5, 6-6 ग्राम हुंदा गा, कभी 10-10 ग्राम भी हुंदा गा, वैसे मैनू तो वह दिंदी हैगी अद्धा एक टाइम का पीण नू दिंदी हैगी, अद्धा मतलब 1500 का एक टाइम का दिंदी सीगी पीण नू। वो चाह कहती भी इन्हें अपने आप पा ली जा, पर सानू चाह का नहीं शक है, सानू तो ही लगता भी जिवें कि इतिया उपाया हों। उन्होंने मेरा सारा शरीर भी देखा, उन्होंने पर कोई कार्रवाई नहीं की पुलिस वालों ने, ठीक है, उन्होंने ये तक भी नहीं जाके पूछा कि कुड़ी नाल तुसी एदा क्यों किया। की होया भैणे तुहाडे नाल की हो? मैं ना किसी के घर रहिंदी सी, ते उन्होंने मैनू पहला तो नशे ते लाया, ठीक है, बाद च मतलब मैनू कहंदे भी तू गलत काम कर, ठीक है, मैं क्या भी मैं नहीं करना गा, तो उन्होंने मैनू अंदर ताड़ के रखे, मेरे ते वर कोई चीज़ कैमिकल पाया, ठीक है, मेरा सारी चीज़ उन्होंने मचाती आ, सारा मेरा चीज़ मची हुई आ, ठीक है, तो मेरा फोन भी उन्होंने खोलिया मेथों, तो मैंने कुट मार की आ, मेरे निशान पे हुए आ, कुट दे देखो मारिया हुआ उन्होंने मैनू, ठीक है, सारी नू मचाया हुआ उन्होंने मैनू, तो मेरा सिम भी तोड़ के सट्टता, मेरे घरदे नंबर डिलीट करते, मैनू अंदर ताड़ लिया कि मैं वो घरदे कोल ना जा सका, जे मैं क्या मैं थाने जाऊँगी, अगों मैनू वो जनानी कहती मेरी कुड़ी मेरे तो 50,000 ला के मैनू तो छड़ा लियाऊगी, पर तेरे तो अगे पिछे किसी ने आना नहीं, तो तेनू तो किसी ने छड़ाना नहीं, तो मैं तेनू फसा दूँगी भी ये गलत धंधा करती हैगी, एवें एवें करके उन्होंने मैनू मेरे नाल बहुत कुछ किया उन्होंने, मैं मसा निकल के आई हाँ उतों किसी का, हाँ जी, मैं बहुत मुश्किल नाल निकल के आई हूँ, बहुत मुश्किल नाल, वो अंदर बैठे से सारे, मैं गेट खोल के हौली किसी ने इतों निकल आई। चिट्टे दादी कदों तो बनाए? उन्होंने बनाया मैनू हो गया 7-8 महीने हो गए। मतलब हुण की चाहुंदे सी तुहाडे तों? वो मैनू कहंदे सीगे तू कम कर गलत, मतलब कि फिजिकल जिवें अंदर बंदे आते हैं भी पैसे देंदे है, क्योंकि वह जनानी आप नशा करती हैगी, ठीक है, तो जेडे जिन्हें भी वो घर आते सारे नशा करते, जो कुड़ियाँ रही भी नशा कर दी, उन्होंने मैनू भी नशे तो लाता, मैं तो किराए तो रूम लिता सीगा उन्हों तो, क्योंकि मैं सभ्याचार काम करती, ठीक है, ता करके तो उन्होंने मतलब मैनू भी नशे तो लाता, मैनू कहते करके वेख एक बारी, कुछ नहीं हुंदा कुछ नहीं हुंदा, तो उन्होंने मैनू भी नशे तो लाता।
ਤੁਹਾਡੇ ਉੱਪਰ ਪੂਰੀ ਬੋਡੀ ਜਲ ਗਈ ਹੈ? ਹਾਂਜੀ ਸਾਰੀ ਜਲੀ ਹੋਈ ਹੈ ਜੀ, ਇਹ ਦੇਖਾ। ਮਤਲਬ ਹੁਣ ਇੱਥੇ ਜਿਵੇਂ ਤੁਸੀਂ ਬੈਠੇ ਆ, ਦਰਦ ਹੋ? ਹਾਂਜੀ ਬਹੁਤ ਜ਼ਿਆਦਾ ਤਕਲੀਫ 'ਚ ਹਾਂ, ਮੈਂ ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ ਤਕਲੀਫ 'ਚ ਹਾਂ ਮੈਂ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਗਾ, ਮੈਂ ਇੰਨੀ ਤਕਲੀਫ 'ਚ ਹਾਂ, ਮੇਰੇ ਤੋਂ ਦਵਾਈ ਨਹੀਂ ਲੱਗਦੀ, ਮੇਰੀ ਸਾਰੀ ਸਕਿਨ ਪੱਟੀ ਗਈ ਹੈ, ਸਾਰਾ ਮੇਰਾ ਚੀਜ਼ ਸਾਰੀ ਮੇਰੀ ਲੈ ਗਈ, ਮਾਸ ਲੈ ਗਿਆ, ਮੈਨੂੰ ਕਿਸੇ ਪਾਸੇ ਜੋਗਰ ਹੀ ਨਹੀਂ ਛੱਡਿਆ ਉਹਨਾਂ ਨੇ। ਫੋਨ ਹੀ ਖੋਲਿਆ ਮੇਰਾ, ਮੇਰੇ ਮੰਮਾ ਨੇ ਮੈਨੂੰ ਫੋਨ ਲੈ ਕੇ ਦਿੱਤਾ ਸੀਗਾ, ਉਹ ਫੋਨ ਖੋਲਿਆ ਉਹਨਾਂ ਨੇ, ਉਹ ਫੋਨ ਉਸ ਬੁੱਢੀ ਕੋਲ ਚੱਲੀ ਜਾਂਦਾ ਉਸ ਟਾਈਮ, ਉਹਨੇ ਮੇਰਾ ਸਿਮ ਵੀ ਤੋੜਤਾ, ਮੈਂ ਅੱਗੋਂ ਪੁੱਛਿਆ ਮੇਰੇ ਸਿਮ ਨੂੰ ਕੀ ਹੋ ਗਿਆ, ਕਹਿੰਦੀ ਅਸੀਂ ਤਾਂ ਕੁਛ ਕੀਤਾ ਨਹੀਂ, ਤੂੰ ਹੀ ਕੁਛ ਕੀਤਾ ਸਿਮ ਨੂੰ, ਅੱਗੋਂ ਮੇਰੇ 'ਤੇ ਇਲਜ਼ਾਮ ਲਾਉਂਦੇ ਕਿ ਮੈਂ ਖੁਦ ਆਪਦੇ ਉੱਤੇ ਜਾ ਕੁਛ ਪਾਇਆ, ਮੈਂ ਖੁਦ ਆਪਦਾ ਸਰੀਰ ਮਚਾ ਲੂੰਗੀ, ਮੈਂ ਖੁਦ ਆਪਦੇ ਆਪ ਨੂੰ ਤਕਲੀਫ ਦੇ ਲੂੰਗੀ, ਨਹੀਂ ਦੇ ਸਕਦੀ ਨਾ। ਉਹਨਾਂ ਨੇ ਕੀਤਾ, ਉਹ ਜਨਾਨੀ ਬਹੁਤ ਟਾਈਮ ਦੀ ਧੰਦਾ ਕਰਦੀ, ਮੈਨੂੰ ਨਹੀਂ ਪਤਾ ਸੀਗਾ, ਪਰ ਮੈਂ ਕਿਰਾਏ 'ਤੇ ਰੂਮ ਲਿੱਤਾ ਸੀਗਾ, ਮੈਨੂੰ ਨਹੀਂ ਪਤਾ ਸੀਗਾ। ਕਿੱਥੋਂ ਦੇ ਨੇ ਉਹ? ਕੋਟਕਪੂਰੇ ਦੇ ਆ, ਕੁੜੀਆਂ ਵਾਲਾ ਗਰਲ ਸਕੂਲ ਆ, ਉੱਥੇ ਰਹਿੰਦੇ ਹੈਗੇ, ਨੇੜੇ ਕਾਲੀ ਮਾਤਾ ਦਾ ਮੰਦਿਰ ਆ, ਰਾਣੀ ਉਹਦਾ ਨਾਂ ਹੈਗਾ। ਹਾਂਜੀ ਮੈਨੂੰ ਜੀ ਮਤਲਬ ਕਿ ਉਹ ਪਾਈ ਆ ਵੀਡੀਓ ਕਿਸੇ ਨੇ, ਗੁਆਂਢੀ ਨੇ, ਅਤੇ ਉਹਨਾਂ ਨੇ ਮਤਲਬ ਕਿ ਉਹਨਾਂ ਦੇ ਫੋਨ ਦੇ ਵਿੱਚੋਂ ਨੰਬਰ ਮੇਰੇ ਕੱਢੇ ਹੈਗੇ, ਅਤੇ ਉਦੋਂ ਬਾਅਦ ਮੁੜ ਕੇ ਮੈਨੂੰ ਜਦੋਂ ਵੀਡੀਓ ਆਈ, ਮੈਨੂੰ ਕਹਿੰਦੇ ਵੀ ਮਤਲਬ ਕਿ ਐਂ ਕਰਕੇ ਤੁਹਾਡੀ ਬੇਟੀ ਵੀ ਕਿਸੇ ਨੇ ਸਾੜ ਦਿੱਤੀ ਹੈਗੀ, ਵੀ ਕਿਤੇ ਰਹਿੰਦੀ ਹੈਗੀ, ਅਤੇ ਜਦੋਂ ਮੈਨੂੰ ਵੀਡੀਓ ਪਾਈ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਬੇਟੀ ਨੇ ਮੇਰੀ ਨੇ ਫੋਨ ਕੀਤਾ ਵੀ ਐਂ ਕਰਕੇ ਵੀ ਮਤਲਬ ਕਿ ਵੀ ਸਾਡੀ ਕੁੜੀ ਨਾਲ ਗੱਲ ਕਰਾਓ, ਉਹ ਕਹਿੰਦੇ ਸਾਡੀ ਤੁਹਾਡੀ ਕੁੜੀ ਤਾਂ ਸਾਡੇ ਕੋਲ ਰਹਿੰਦੀ ਨਹੀਂ, ਅਤੇ ਸਾਨੂੰ ਜਦੋਂ ਦੱਸਦੇ ਵੀ ਨਹੀਂ ਸੀਗੇ ਵੀ ਕਿੱਥੇ ਕਿੱਥੇ ਨਹੀਂ, ਮੈਂ ਕੋਟਕਪੂਰਾ ਮਤਲਬ ਕਿ ਥਾਣੇ ਦੇ ਵਿੱਚ ਗਈ, ਉੱਥੇ ਮੈਂ ਰਿਪਟ ਦਾ ਦਰਜ ਕੀਤੀ ਵੀ ਐਂ ਕਰਕੇ ਮੇਰੀ ਬੇਟੀ ਨਹੀਂ ਮਿਲ ਰਹੀ, ਮੈਂ ਉਹਨੂੰ ਲੈ ਕੇ ਗਈ ਨਾਲ, ਅਤੇ ਇਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ, ਜਿੱਥੇ ਇਹ ਕਹਿੰਦੀ ਆ ਵੀ ਮੇਰੇ ਛਾਂ ਗਏ ਨੇ, ਅਤੇ ਉਹਨੇ ਰਾਣੀ ਨੇ ਵੀ ਚਾਹ ਪਾਈ ਆ ਮੇਰੇ 'ਤੇ ਵੀ ਤੇਜ਼ਾਬ ਪਾਇਆ, ਸਾਨੂੰ ਤਾਂ ਹੁਣ ਉਹ ਇਹ ਤੇਜ਼ਾਬ ਉਹ ਚਾਹ ਕਹਿੰਦੀ ਵੀ ਇਹਨੇ ਆਪਣੇ ਆਪ ਪਾ ਲਈ ਚਾਹ, ਪਰ ਸਾਨੂੰ ਚਾਹ ਦਾ ਨਹੀਂ ਸ਼ੱਕ ਹੈਗਾ, ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਕਿ ਇਹਦੇ 'ਤੇ ਤੇਜ਼ਾਬ ਤੀ ਉਹ ਪਾਇਆ ਹੁੰਦਾ। ਹਾਂਜੀ ਇੰਨਾ ਜਲਿਆ ਸਕਿਨ, ਤੁਹਾਨੂੰ ਬਾਲਾ ਕੇ ਥੋੜ੍ਹੀ ਜਿਹੀ ਦਿਖਾ ਦਿੰਦੀ ਹਾਂ, ਇੱਥੋਂ ਗਲਾ ਹੀ ਦਿਖਾ ਦਿੰਦੀ ਹਾਂ, ਤੁਸੀਂ ਆਪ ਹੀ ਦੇਖ ਲਓ, ਦਿਖਾ ਦਿੰਦੀ ਹਾਂ ਮੈਂ ਗਲਾ ਹੀ, ਇੱਥੋਂ ਗਲਾ ਹੀ ਦਿਖਾ ਦਿੰਦੀ ਹਾਂ ਆਹ ਗਲਾ। ਨਸ਼ੇ 'ਤੇ ਇਹ 8-9 ਮਹੀਨੇ ਹੋ ਗਏ, ਅਸੀਂ ਇਹ ਉਹ ਰਾਣੀ ਨੂੰ ਮਤਲਬ ਕਿ ਬਹੁਤ ਵਾਰੀ ਮੈਂ ਵਾਰਨਿੰਗ ਦੇ ਚੁੱਕੀ ਸੀਗੀ ਵੀ ਮੇਰੀ ਕੁੜੀ ਨੂੰ ਤੂੰ ਨਾ ਬੁਲਾਇਆ ਕਰ, ਮੈਂ 3-4 ਵਾਰੀ ਇਹਨੂੰ ਇੱਥੋਂ ਕੱਢ ਕੇ ਵੀ ਲੈ ਕੇ ਆਈ ਹਾਂ, ਠੀਕ ਆ, ਉੱਥੋਂ ਲੈ ਕੇ ਆਈ ਹਾਂ ਮੈਂ ਇਹਨੂੰ ਜਾ ਕੇ, ਪਰ ਉਹ ਜਨਾਨੀ ਅਤੇ ਇੱਕ ਛਾਂ ਗਾ, ਠੀਕ ਹੈ, ਸਾਨੂੰ ਧਮਕੀਆਂ ਦਿੰਦੇ ਆ ਵੀ ਜੇ ਰਾਜਵੀਰ ਮੇਰੇ ਨਾਲ ਨਾ ਗੱਲ ਕਰੂਗੀ, ਠੀਕ ਹੈ, ਅਤੇ ਮੈਂ ਸਾਰੇ ਟੱਬਰ ਨੂੰ ਤੁਹਾਨੂੰ ਮਾਰ ਕੇ ਜਾਊਂਗਾ, ਠੀਕ ਹੈ, ਮੇਰੇ ਫੋਨ ਦੇ ਵਿੱਚ ਨੰਬਰ ਵੀ ਪਏ ਆ, ਸਾਰਾ ਕੁਛ ਪਿਆ ਗਾ, ਠੀਕ ਹੈ, ਅਤੇ ਜਦੋਂ ਵੀ ਉਹਨੂੰ ਮਤਲਬ ਕਿ ਆ ਜਾਂਦੀ ਹੈ ਅਤੇ ਇਹਨੂੰ ਫੋਨ ਕਰ ਦਿੰਦੇ, ਇਹ ਸਾਡੇ ਕੋਲ ਇੱਥੋਂ ਭੱਜ ਜਾਂਦੀ, ਕਿਉਂਕਿ ਉਹਨਾਂ ਦੀ ਨਸ਼ੇ 'ਚ ਇੰਨੀ ਆਦੀ ਬਣਾਈ ਵੀ ਹੈਗੀ, ਠੀਕ ਹੈ, ਇਹਨੂੰ ਉਹਨਾਂ ਤੋਂ ਇਲਾਵਾ ਕੋਈ ਸੁੱਖ ਸੋਚਦਾ ਨਹੀਂ, ਅਸੀਂ ਤਾਂ ਨਹੀਂ ਇਹਨੂੰ ਦਿੰਦੇ ਹੀ ਨਹੀਂ, ਇਕੱਲੇ ਬਸ ਉਹੀ ਦਿੰਦੇ ਆ ਕਿ ਇੰਨਾ ਨਸ਼ਾ ਇਹਨੂੰ ਕਰਨ ਲਾਇਆ ਵਾ ਉਹਨਾਂ ਨੇ। ਹੁਣ ਜਿਵੇਂ ਇਹ ਕਹਿੰਦੇ ਹੈਗੇ ਵੀ ਹੁਣ ਮਤਲਬ ਗਲਤ ਕੰਮ 'ਚ ਜਾਂ ਕੀ ਕਰਨ ਦੀ ਆ, ਗਲਤ ਕੰਮ ਦੇ ਵਿੱਚ ਤਾਂ ਨਹੀਂ ਸਾਨੂੰ ਹਜੇ ਪਤਾ, ਮਤਲਬ ਇਹਦੇ ਕਹਿੰਦੇ ਵੀ ਮੇਰੇ ਨਾਲ ਗਲਤ ਕੰਮ ਕਰਨਾ ਚਾਹੁੰਦੇ ਸੀ, ਮੈਂ ਜਵਾਬ, ਹਾਂ ਉਹ ਕਰਨਾ ਚਾਹੁੰਦੇ ਸੀਗੇ, ਹਾਂ ਉਹ ਤਾਂ ਮਤਲਬ ਕਿ ਕਰਵਾਉਣਾ ਚਾਹੁੰਦੇ ਸੀਗੇ, ਉਹ ਜਿਹੜਾ ਛਾਂ ਗਾ, ਠੀਕ ਹੈ, ਉਹ ਹੀ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਸੀਗਾ ਵੀ ਮੇਰੀ ਰਾਜਵੀਰ ਨਾਲ ਗੱਲ ਕਰਾਓ, ਮੈਂ ਰਾਜਵੀਰ ਮੇਰੀ ਹੈਗੀ, ਠੀਕ ਹੈ, ਵੀ ਮਤਲਬ ਕਿ ਵੀ ਇਸੇ ਕਾਰਨ ਹੀ ਉਹ ਇਹਨਾਂ ਨੇ ਨਸ਼ੇ ਦੀ ਆਦੀ ਬਣਾਇਆ ਵਾ, ਪਰ ਇਹ ਮਤਲਬ ਕਿ ਜਦੋਂ ਹੁਣ ਜੇ ਵਿਰੋਧ ਕਰਦੀ ਸੀਗੀ ਵੀ ਹਾਂ ਵੀ ਮੈਂ ਇਹਦੇ ਨਾਲ ਵੀ ਨਹੀਂ ਇਹ ਕੰਮ ਕਰਨਾ, ਹੈ ਨਾ, ਤਾਂ ਫਿਰ ਹੀ ਉਹਨਾਂ ਨੇ ਪਾਇਆ, ਪਰ ਸਾਨੂੰ ਆਪਦੇ ਬੱਚੇ 'ਤੇ ਯਕੀਨ ਆ ਗਾ ਵੀ ਸਾਡਾ ਬੱਚਾ ਗਲਤ ਨਹੀਂ ਹੈਗਾ। ਮਤਲਬ ਹੁਣ ਜਿਵੇਂ ਜਿਸ ਤਰੀਕੇ ਨਾਲ ਜਦੋਂ ਅਸੀਂ ਵੀ ਐਂ ਰੋਈ ਜਾਂਦੀ ਆ ਹੁਣ ਵੀ, ਮਤਲਬ ਇੱਕ ਮਾਂ ਨੂੰ ਮਤਲਬ ਚਾਹੇ ਕੁਛ ਵੀ ਹੋਵੇ, ਚਾਹੇ ਤੁਸੀਂ ਕਹਿੰਦੇ ਸਾਨੂੰ ਚੰਗਾ ਵੀ ਨਾ ਸਮਝਦੇ, ਉਹਨਾਂ ਨੂੰ ਸਮਝਦੇ, ਪਰ ਇੱਕ ਮਾਂ ਦੇ ਦਿਲ 'ਤੇ ਤਾਂ ਬਹੁਤ ਕੁਛ। ਹਾਂਜੀ ਹਾਂਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਜੋ ਤੜਫਦੀ ਦੇਖੀ ਨਹੀਂ ਜਾਂਦੀ ਮੈਥੋਂ, ਮੈਂ ਨਹੀਂ ਪਤਾ ਜੀ ਮੈਂ ਰਾਤ ਦੀ ਮੈਂ ਦੇਖੀ ਜਾਂਦੀ ਇਹਨੂੰ, ਬੱਚੇ ਸਭ ਤੋਂ ਜ਼ਿਆਦਾ ਪਿਆਰਾ, ਮੇਨ ਤਾਂ ਬੱਚੇ ਹੁੰਦੇ ਆ ਮਾਂ ਲਈ, ਠੀਕ ਹੈ, ਪਰ ਮੈਂ ਇਹਦੇ ਵੱਲੋਂ ਬਹੁਤ ਦੁਖੀ ਹੈਗੀ, ਕਿਉਂਕਿ ਨਸ਼ੇ 'ਚ ਇੰਨਾ ਕਪੜ ਚੁੱਕੀ ਹੈਗੀ ਬਹੁਤ ਜ਼ਿਆਦਾ, ਮੈਂ ਬਹੁਤ ਜ਼ਿਆਦਾ ਲੁਕੋਈਆਂ ਇਹ ਗੱਲਾਂ ਵੀ ਮੇਰੀ ਬਦਨਾਮੀ ਹੋਊਗੀ, ਠੀਕ ਹੈ, ਪਰ ਨਹੀਂ ਲੁਕੂੰਗਾ, ਨਹੀਂ ਹਾਂ, ਬਸ ਇਸੇ ਗੱਲ 'ਤੇ ਮੈਂ ਲੁਕਾਉਂਦੀ ਤੁਰੀ ਆਈ ਹਾਂ ਕਿ ਵੀ ਨਾ ਮੇਰੀ ਬਦਨਾਮੀ ਹੋਊਗੀ, ਸਾਡੀ ਬਦਨਾਮੀ ਹੋਊਗੀ।
रात दूजे दिन ही सवेर नूं मैं गई हां थाने, ठीक है। उन्होंने मेरी कोई सुनवाई नहीं की, मेरी कोई गल नहीं सुनी। अगो उन्होंने मैनू पता नहीं किहदा नंबर लिख के देता कि तुसीं इस नंबर ते कॉल कर लो, थोड़ी सुनवाई हो जूगी, ठीक है। मैं उन्होंने मैनू वेख्या भी है कि मैं सारी मच्ची हुई हाँ, ठीक है। मैं सारा कुछ दिखा के, क्योंकि लेडीज़ ने मेरी रिपोर्ट लिखी सी, ठीक है। उन्होंने मेरा सारा शरीर भी देखा उन्होंने, पर कोई कार्रवाई नहीं की पुलिस वालों ने, ठीक है। उन्होंने ये तक भी नहीं जाके पूछा कि कुड़ी नाल तुसीं इदां क्यों किया, ठीक है। मैं जो नहीं कर सकती है जो काम, मैं एक सभ्याचार काम करती हाँ, ठीक है। मैं आपकी मेहनत का कमा के खानी है, मैं गलत काम नहीं कर सकती गी। मैं मानती हाँ मैं नशे की आदि होगी चल, पर यह मतलब ये थोड़ी है कि मैं गलत काम करूँगी उन्होंने कहने कि मैं गलत काम करूँगी, भी वो मेरे तो धक्के कराएंगे, मैं नहीं कर सकती गी। वो जो छांगा बंदा वह रात को मेरे नाल दो बारी आके उन्हें मेरे नाल जबरदस्ती करने की कोशिश की, फिर उस तो बाद रात नूं लड़ाई हुई आ जी। चिट्टा वेचदी आ, राणी चिट्टा खुद वेचदी आ, नाले पींदी आ नाले वेचदी आ। उहनूं आए आ मेरी कुड़ी तकड़े घर व्याही हुई आ, भी मेरी कुड़ी पैसे मेरे ते ला दूगी, मैनूं मेरा तो कोई कुछ बिगाड़ नहीं सकता, ठीक है। छांगा जिहड़ा बंदा उहने रख्या होया उह जाके बेच के आंदा गा, उहनूं बना बना के दिंदी आ पुड़ियां। उह नहीं जी, हजे कोई सुनवाई नहीं होईगी, हजे तो कोई आया भी नहीं गा। मतलब कि फोन जरूर आया सीगा सुबह भी, हाँ भाई मतलब कि थोड़ी रावट, मैं कहा हाँ जी मेरे वालों भी हुई। मैं उदन पूछा भी सीगा, मैं कहा जे रावट दे के गई है कुड़ी, फिर तुसी कोई कार्रवाई की है कि नहीं की, पर वो कहें कि वह तो कोई कमल जा मारी जाती सी, कहीं तो कोई कार्रवाई की नहीं गई। मैं कहा फिर तुसी हुण वो रावट छड्डो, हुण मेरी रावट लिखो, मैनू मेरी कुड़ी चाहिए, मैं मैंने एक बार चलो मेरे नाल। घर भी गए, ठीक है, वीडियो भी दिखाती उन्होंने भी, हाँ भी मतलब कि भी आह वीडियो मतलब कि भी मुलाजम दिखाई, पर कोई चक के नहीं लैके आए। कहते जो आ गई कोई नहीं दस देंगे थोड़ू। फिर सानू आप ही फोन मतलब के जेडे मुंडे चक के लैके आए है सनसत आए, वो मुंडे ने मैंने फोन किया भी ऐ करके भी थोड़ी कुड़ी असी दाखिल की भी हैगी, भी तुम कोटकपुरे हस्पताल च आ जाओ। फिर असं कोटकपुरे गए, कोटकपुरे वाले ने जवाब देता, फिर मतलब कि इतने फरीदकोट रैफर किया। हाँ जी, उपरों सारा शरीर जलिया वा, भी इतने रोंदी है मेरे गल लग लग के, ठीक है। भी मम्मी मेरे तो गलती हो गई, चल मैं घरों उन्होंने कहने जावड़ी, ठीक है, मैं नशे की आदि हो गई, चल है ना, तू मैनू नॉर्मल जिंदगी दिनी है, मैं तो नॉर्मल जिंदगी हूँ नहीं जी जाती, जो मैंने नशे का आदि बनाता उन्हें, ठीक है। तो फिर मतलब कि फिर चली गई, फिर उन्होंने फोन करता राणी ने, मेरे को फोन पर कॉल भी हैगी, मेरे फोन पर भी आता फोन, ये फोन पर भी फोन आता है। जब उन्होंने ऐ पता लगता कि राजवीर फोन नहीं चकती गई, उदो फिर मेरे फोन पर फोन ला लेंगे सके भी हाँ किसी तरीके राजवीर को गल पहुँचूगी, नंबर देखूगी आदि मम्मा के फोन चो कढ़ के भी हाँ भी वाला नंबर आया वा, तो फिर वो गल करूगी साढ़े नाल, फिर ये गल करते फिर साढ़े को चोरू भज जाती सी। ਕਿੰਨੀ ਉਮਰ ਇਹਨਾਂ ਦੀ? ਇਹਨਾਂ ਦੀ ਹੈਗੀ 23 ਸਾਲ ਦੀ। ਛੋਟੀ ਉਮਰ ਹੀ ਹੈ? ਹਾਂਜੀ ਹਾਂਜੀ, ਛੋਟੀ ਉਮਰ ਪਹਿਲਾਂ ਨਸ਼ੇ ਦਾ ਆਦੀ ਤੁਸੀਂ ਕਹਿੰਦੇ ਹੋ ਬਣਾਇਆ, ਫਿਰ ਇਹ ਕੰਮ? ਹਾਂਜੀ ਹਾਂਜੀ, ਉਹ ਕਿਰਾਏ ਤੇ ਬੈਠੀ ਸੀਗੀ ਜੀ, ਉਹਨਾਂ ਦੇ ਕਿਰਾਏ ਤੇ ਬੈਠੀ ਸੀਗੀ ਬਸ। ਉੱਥੇ ਜਦੋਂ ਤੁਹਾਨੂੰ ਪਤਾ ਹੀ ਹੈ ਜਿਹਦੇ ਘਰੇ ਧੰਦਾ ਚੱਲਦਾ ਹੋਵੇ ਉਹਨੂੰ ਤਾਂ ਇਹ ਹੁੰਦਾ ਵੀ ਸੋਹਣਾ ਸੁਨੱਖਾ ਬੱਚਾ ਹੈਗਾ, ਹੈ ਨਾ, ਆਪਣੇ ਇੰਟਰ 'ਚ ਆ ਵੀ, ਠੀਕ ਹੈ। ਉਹਨਾਂ ਨੇ ਨਸ਼ਾ ਕਰਨ 'ਤੇ ਬਸ ਥੋੜ੍ਹਾ ਥੋੜ੍ਹਾ ਲਾਤੀ ਕਰਨ, ਸ਼ੱਕ ਮੈਨੂੰ ਪਹਿਲਾਂ ਹੀ ਸੀਗੀ ਵੀ ਇਹ ਕੋਈ ਨਸ਼ਾ ਪੱਤਾ ਕਰਦੀ, ਮੁੜ ਕੇ ਮੈਨੂੰ ਜਮਾਂ ਹੀ ਕਲੀਅਰ ਹੋ ਗਿਆ। ਮਤਲਬ ਕਿ 3-4 ਮਹੀਨਿਆਂ ਦਾ, 3-4 ਮਹੀਨਿਆਂ ਦੀ ਮੈਂ ਇਹਦੀ ਗੌਰ ਵੀ ਬਹੁਤ ਜ਼ਿਆਦਾ ਕਰਦੀ ਇਹਨੂੰ ਲੈ ਕੇ ਵੀ ਉਹਨੇ, ਪਰ ਉਹ ਰਹਿਣ ਨਹੀਂ ਦਿੰਦੇ ਇੱਥੇ ਉਹਨੂੰ। ਮੈਂ ਕੱਲ੍ਹ ਵੀ ਮੇਰੀ ਬੈਸਬਾਜ਼ੀ ਹੋਈ ਆ, ਠੀਕ ਹੈ, ਸਗਾਂ ਦੀ ਉਹਨਾਂ ਨੇ ਮੇਰੇ 'ਤੇ ਉਂਗਲੀਆਂ ਚੱਕਣੀਆਂ ਸਟਾਰਟ ਕਰਤੀਆਂ ਵੀ ਤੂੰ ਨਹੀਂ ਇਹਨੂੰ ਰੱਖਦੀ, ਕਿਹੜੀ ਮਾਂ ਹੋਊਗੀ ਜਿਹੜੀ ਆਪਦੇ ਬੱਚੇ ਨੂੰ ਆਪਦੇ ਕੋਲ ਰੱਖੂਗੀ। ਪਰ ਮੈਂ ਹਾਂ ਘਰ ਦੀ ਚੰਗੀ ਜ਼ਿੰਦਗੀ ਦੇ ਸਕਦੀ ਹਾਂ, ਪਰ ਮੈਂ ਨਸ਼ਾ ਨਹੀਂ ਦੇ ਸਕਦੀ ਆਪਦੇ ਹੱਥੀਂ, ਮੈਂ ਆਪਦੇ ਬੱਚੇ ਨੂੰ ਜ਼ਹਿਰ ਨਹੀਂ ਦੇ ਸਕਦੀ। ਨਹੀਂ ਦਿੱਤਾ ਜਾਂਦਾ? ਹਾਂਜੀ। ਹੁਣ ਇੱਕ ਮਰੀਜ਼ ਹੈ ਅਤੇ ਇਹ ਮਰੀਜ਼ ਦਾ ਇੱਕ ਪਾਸੇ ਤਾਂ ਪਹਿਲਾਂ ਮਰੀਜ਼ ਸੀ ਨਸ਼ੇ ਦੀ ਤੋੜ, ਦੂਜਾ ਇਹਨੂੰ ਆਹ ਮਰੀਜ਼ ਬਣਾ ਦਿੱਤਾ। ਹਾਂਜੀ ਹਾਂਜੀ ਹਾਂਜੀ, ਮੈਂ ਆਖਿਆ ਵੀ ਮੈਂ ਤੈਨੂੰ ਨੋਰਮਲ ਜ਼ਿੰਦਗੀ ਦੇ ਸਕਦੀ ਹਾਂ, ਤੈਨੂੰ ਦਵਾਈ ਦਵਾ ਸਕਦੀ ਹਾਂ, ਠੀਕ ਹੈ, ਪਰ ਮੈਂ ਤੈਨੂੰ ਨਸ਼ਾ ਨਹੀਂ ਦੇ ਸਕਦੀ। ਜਦੋਂ ਫਿਰ ਅਸੀਂ ਇਹਨੂੰ ਮਤਲਬ ਕਿ ਕੋਈ ਦਵਾਈ ਬੂਟੀ ਦਵਾਉਂਦੇ, ਇਹਨੂੰ ਦਵਾਈ ਬੂਟੀ ਦਾ ਕੋਈ ਅਸਰ ਨਹੀਂ ਹੁੰਦਾ ਸੀ, ਉਹ ਫਿਰ ਰਾਜਵੀਰ ਨੂੰ ਫੋਨ ਕਰਦੇ ਵੀ ਰਾਜਵੀਰ ਆ ਜਾ ਸਾਡੇ ਕੋਲ, ਇੰਨਾ ਚਿੱਟਾ। ਇੱਕ ਦਿਨ ਰਾਜਵੀਰ ਕਿੰਨਾ ਕਿਹਾ ਸੀ ਤੈਨੂੰ? ਮੈਂ ਮੇਰੇ ਵਾਸਤੇ ਹਾਂ ਰੱਖਿਆ ਵਾ, ਵੈਸੇ ਤਾਂ ਉਹਨਾਂ ਕੋਲ ਹੁੰਦਾ 5-5-6-6 ਗ੍ਰਾਮ ਹੁੰਦਾ ਗਾ, ਤਾਂ ਫਿਰ 10-10 ਗ੍ਰਾਮ ਵੀ ਹੁੰਦਾ ਗਾ। ਵੈਸੇ ਮੈਨੂੰ ਤਾਂ ਉਹ ਦਿੰਦੀ ਹੈਗੀ ਅੱਧਾ ਇੱਕ ਟਾਈਮ ਦਾ ਪੀਣ ਨੂੰ ਦਿੰਦੀ ਹੈਗੀ, ਅੱਧਾ ਮਤਲਬ 1500 ਦਾ ਇੱਕ ਟਾਈਮ ਦਾ ਦਿੰਦੀ ਸੀਗੀ ਪੀਣ ਨੂੰ। ਅਤੇ ਮੰਨ ਕੇ ਚੱਲੋ ਵੀ ਜਿੰਨੇ ਵਾਰੀ ਵੀ ਮਤਲਬ ਮੈਂ ਮੰਗਦੀ ਸੀਗੀ ਤਾਂ ਉਹ ਮੈਨੂੰ ਦਿੰਦੀ ਸੀਗੀ, ਵੀ 1500 ਦਾ ਤਾਂ ਮੈਨੂੰ ਪੀਣ ਨੂੰ ਦਿੰਦੀ ਦਿੰਦੀ ਸੀਗੀ ਕਿ ਮਤਲਬ ਮੈਂ ਘੱਟ ਨਾ ਕਰਾਂ ਜ਼ਿਆਦਾ ਕਰਾਂ ਵੀ ਮੈਨੂੰ ਇੰਨਾ ਨਸ਼ਾ। ਅਤੇ ਹੁਣ ਵੀ ਮੈਨੂੰ ਦਵਾਈਆਂ ਅਸਰ ਕਰਦੀਆਂ ਨਹੀਂ ਪਈਆਂ, ਮੈਨੂੰ ਇੰਨੀ ਕੁ ਜ਼ਿਆਦਾ ਤੋੜ ਵੱਜੀ ਜਾਂਦੀ ਹੈ ਪਤਾ ਨਸ਼ੇ। ਹਾਂਜੀ ਤੋੜ ਲੱਗ ਰਹੀ ਹੈ ਮੈਨੂੰ, ਠੰਡ ਲੱਗ ਰਹੀ ਹੈ, ਤਰੇਲੀਆਂ ਆ ਰਹੀਆਂ, ਦੇਖ ਲਓ ਤਰੇਲੀਆਂ ਆਈ ਜਾਂਦੀਆਂ, ਮੈਨੂੰ ਤੋੜ ਵੱਜ ਰਹੀ ਆ ਨਸ਼ੇ ਦੀ ਕਿ ਮੈਨੂੰ ਆਏ ਆ ਮੈਂ ਭੱਜ ਜਾ ਇੱਥੋਂ, ਮੈਨੂੰ ਨਸ਼ਾ ਮਿਲ ਜਾਏ।
ਹੁਣ ਵੀ ਮੈਨੂੰ ਐਂ ਹੋਈ ਜਾਂਦਾ ਵਾ ਮੈਂ ਬਚਾ ਇੱਥੋਂ ਮੈਨੂੰ ਨਸ਼ਾ ਮਿਲ ਜੇ ਇਹਨਾਂ ਆਦੀ ਬਣਾਤਾ ਹਾਂਜੀ ਇੱਕ ਇਹਨਾਂ ਨੇ ਦੱਸਿਆ ਕਿ ਪਹਿਲਾਂ ਉਹਨਾਂ ਨੇ ਨਸ਼ੇ ਦਾ ਆਦੀ ਬਣਾਇਆ ਫਿਰ ਇਹਦੇ ਨਾਲ ਜਿਹੜੀ ਹੈ ਉਹ ਇੱਕ ਰਿਲੇਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਜਵਾਬ ਦਿੱਤਾ ਤਾਂ ਇਹ ਲੜਕੀ ਦਾ ਇਲਜ਼ਾਮ ਹੈ ਕਿ ਮੇਰੇ ਉੱਤੇ ਕੋਈ ਕੈਮੀਕਲ ਚੀਜ਼ ਪਾ ਦਿੱਤੀ ਉਹ ਕਹਿ ਰਹੇ ਚਾਹ ਪਾਈ ਹੈ ਪਰ ਇਹ ਪਰਿਵਾਰ ਕਹਿ ਰਿਹਾ ਕੋਈ ਕੈਮੀਕਲ ਹੈ ਕਿਉਂਕਿ ਪੂਰੀ ਬਾਡੀ ਉੱਪਰੋਂ ਖਤਮ ਹੋ ਚੁੱਕੀ ਹੈ ਪੂਰੀ ਬਾਡੀ ਜਲ ਚੁੱਕੀ ਹੈ ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ ਕੀਤੀ ਕੋਸ਼ਿਸ਼ ਇਹ ਕਰਾਂਗੇ SHO ਕੋਟਕਪੁਰਾ ਨਾਲ ਗੱਲ ਕਰਕੇ ਕਿ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ ਕੀ ਡਿਲੇ ਹੈ ਉਹ ਸਾਰੀ ਗੱਲਬਾਤ ਉਹਨਾਂ ਤੋਂ ਜਾਣਾਂਗੇ।